ਅੱਜ ਬੜੇ ਚਿਰਾਂ ਬਾਅਦ ਇਦਾਂ ਦਿਖਣ ਲੱਗਿਆ, ਅੱਜ ਕੁਝ ਨਵਾਂ ਸਿੱਖਣ ਲੱਗਿਆ, ਤੇਰੀ ਮੇਰੀ ਸੋਰੀ ਮੇਰੇ ਇਕੱਲੇ ਦੀ ਇਸ਼ਕ ਕਹਾਣੀ ਲਿਖਣ ਲੱਗਿਆ। ਤੇਰੇ ਲਈ ਬਦਲ ਜਾਣਾ ਕਿੰਨਾ ਸੌਖਾ ਸੀ, ਤੈਨੂੰ ਮਿਲਿਆ ਬਸ ਇੱਕ ਮੌਕਾ ਸੀ, ਜੋ ਮੈਂ ਕੀਤਾ ਉਹ ਸੀ ਪਿਆਰ, ਜੋ ਤੂੰ ਕੀਤਾ ਉਹ ਤਾਂ ਧੋਖਾ ਸੀ। ਦੇਖ ਲਾ ਕਿੰਨਾ ਚਿਰ ਹੋ ਗਿਆ ਵਿਛੜਿਆ, ਪਰ ਤੇਰੇ ਹੱਸਦੇ ਦੰਦ ਯਾਦ ਨੇ ਮੇਰੇ, ਖੁਦ ਬੇਰੰਗ ਹੋ ਗਿਆ ਚਾਹੇ, ਪਰ ਤੇਰੀ ਪਸੰਦ ਦੇ ਰੰਗ ਯਾਦ ਨੇ ਮੇਰੇ। ਤੂੰ ਤਾਂ ਸਾਬਤੀ ਸਮੂਤੀ ਪਈ ਐ, ਤੈਨੂੰ ਕੀ ਪਤਾ ਘਰੀੜ ਕਿਹਨੂੰ ਕਹਿੰਦੇ, ਤੇਰੀ ਵੀ ਅੱਧੀ ਅੱਧੀ ਰਾਤ ਨੂੰ ਅੱਖ ਖੁੱਲੇ ਤੇ ਤੈਨੂੰ ਯਾਦ ਆਵੇ ਮੇਰੇ, ਤੈਨੂੰ ਸੜਾ ਫੇਰ ਪਤਾ ਲੱਗੇ ਆ ਪੀੜ ਕਿਹਨੂੰ ਕਹਿੰਦੇ। ਤੇਰੇ ਅੱਗੇ ਰੋਇਆ ਸੀ, ਤੇਰੇ ਅੱਗੇ ਪਿੱਟਿਆ ਸੀ, ਜਿਹਨੇ ਅੱਜ ਤੱਕ ਕਿਸੇ ਦਾ ਹਾੜਾ ਨਹੀਂ ਪਾਇਆ, ਮੂੰਹੋਂ ਬੇਸ਼ੱਕ ਤੈਨੂੰ ਲੱਖ ਕੌੜਾ ਬੋਲਿਆ ਯਾਰ, ਪਰ ਸੌਂ ਲੱਗੇ ਆ ਦਿਲ ਨੇ ਤੇਰਾ ਕਦੇ ਮਾੜਾ ਨਹੀਂ ਚਾਇਆ। ਦੋ ਕਦਮ ਚੱਲ ਕੇ ਅਚਾਨਕ ਥੱਕ ਕਿਉਂ ਗਈ, ਪਹਿਲਾਂ ਪਹਿਲਾਂ ਤਾਂ ਬੜੀ ਖੁਸ਼ ਸੀ ਯਾਰ ਤੂੰ ਮੇਰੇ, ਫਿਰ ਅਚਾਨਕ ਅੱਕ ਕਿਉਂ ਗਈ, ਫਿਰ ਛਡਾਲੀ ਜਦੋਂ ਤੂੰ ਬਾਂਹ ਸੀ, ਵੱਖ ਕਰ ਲੈ ਰਾਹ ਸੀ, ਤੈਨੂੰ ਚੂੜਾ ਪਾਉਣ ਦਾ ਚਾਹ ਸੀ, ਤੇ ਮੈਨੂੰ ਦਿਸ ਰਹੀ ਜ਼ਿੰਦਗੀ ਤਬਾਹ ਸੀ। ਇਸ ਗੁਲਾਮ ਦੀ ਜ਼ਿੰਦਗੀ ਚ ਸਦਾ ਸਦਾ ਲਈ ਆਬਾਦ ਰਹੇਗੀ, ਮੇਰੇ ਪਾਗਲ ਹੋਣ ਤੋਂ ਬਾਅਦ ਵੀ ਮੈਨੂੰ ਯਾਦ ਰਹੇਗੀ, ਹਰੇਕ ਮਹਿਫਲ ਚ ਹੋਣਗੇ ਪੇਸ਼ ਜੋ ਗੀਤ ਤੇਰੇ ਤੇ ਬਣਾਊਂਗਾ, ਫਿਰ ਉਸੇ ਮਹਿਫਲ ਚ ਬਹਿ ਕੇ ਹਾਣ ਧੀਏ ਤੇਰੇ ਲਾਰੇ ਗਣਾਊਂਗਾ। ਤੂੰ ਤਾਂ ਮੇਰਾ ਨੌਂ ਛਿਆਂ ਦਿਨਾਂ ਚ ਭੁੱਲ ਗਈ ਨਾ, ਪਰ ਫੈਲੀ ਤੇਰਾ ਨੌਂ ਲੈ ਕੇ ਸਿਵਿਆਂ ਤੱਕ ਜਾਊਂਗਾ, ਸਿਵਿਆਂ ਤੱਕ ਜਾਊਂਗਾ।